देख रहे हैं फास्ट न्यूज इंडिया। आज अमृतसर में उस समय हंगामा मच गया जब पनबस का एक ड्राइवर हरजीत सिंह पानी की टंकी पर चढ़ गया और खुदकुशी की कोशिश की। उसे उतारने के लिए मौके पर फायर ब्रिगेड की गाड़ियां और एम्बुलेंस मंगवाई गई और मौके पर भारी मात्रा में पुलिस पहुंची। हरजीत सिंह को नीचे उतारने के लिए करीब 2 घंटे की कड़ी मशक्कत करनी पड़ी। नीचे उतरने के बाद हरजीत सिंह ने डीएम पनबस रोडवेज पर इल्ज़ाम लगाया कि उसे 6 लीटर तेल कम होने की वजह से नौकरी से निकाल दिया गया है, जिस कारण उसने पानी की टंकी पर चढ़कर खुदकुशी की कोशिश की है। आप देख रहे हैं अमृतसर से गुरप्रीत सिंह के साथ मनदीप सिंह की रिपोर्ट। ਅਸੀਂ ਸਰਕਾਰਾਂ ਨੂੰ ਕਮਾ ਕੇ ਹੀ ਦੇ ਰਹੇ ਹਾਂ ਤੇ ਅੱਜ ਜੇ ਤੇਲ 2-4 ਲੀਟਰ ਵੱਧ ਘੱਟ ਹੋ ਗਿਆ ਵਾ, ਟੈਂਕੀ ਦਾ ਢੱਕਣ ਟੁੱਟਾ ਸੀ, ਮੈਂ ਦੱਸ ਕੇ ਵੀ ਗਿਆ ਵਾਂ ਅੰਦਰ ਵੀ ਹੋਰਾਂ ਗੱਡੀਆਂ ਦੇ ਵੀ ਟੁੱਟੇ ਹੈਗੇ ਨੇ ਤੇ ਵੀ ਚਲੋ ਚੱਲਦਾ ਕੰਮ, ਉਹ ਆਉਂਦੇ ਇੱਦਾਂ ਹੀ ਕੋਈ ਨਹੀਂ, ਟੁੱਟੇ ਹੈਗੇ ਨੇ ਢੱਕਣ ਚੱਲਦੇ ਆ, ਚੱਲਣ ਦਿਓ ਕੋਈ ਗੱਲ ਨਹੀਂ। ਅੱਗੇ ਬਾਕੀ ਵੀ ਗੱਡੀਆਂ ਜਾਣ ਡੀਆਂ ਅੱਜ ਵੀ ਗਈਆਂ ਨੇ ਤੇ ਉਹ ਮੈਂ ਦੱਸ ਕੇ ਗਿਆ ਵਾਂ ਤੇ ਮੈਂ ਅੱਡੇ ਤੋਂ ਹੋ ਕੇ ਵਾਪਸ ਆਇਆ ਵਾਂ। ਟੈਂਕੀ ਦੇ ਵਿੱਚ ਤੇਲ ਘੱਟ ਸੀ, ਮੈਂ ਜਿਹੜਾ ਪੰਪ 'ਤੇ ਬੈਠਾ ਅਸ਼ੋਕ ਕੁਮਾਰ ਉਹਨਾਂ ਨੂੰ ਮੈਂ ਦੱਸ ਕੇ ਗਿਆ ਵਾਂ ਵੀ ਭਾਅ ਜੀ ਤੇਲ ਟੈਂਕੀ 'ਚ ਮੈਨੂੰ ਘੱਟ ਲੱਗਣ ਡਿਆ ਵਾ ਤੇ ਟੈਂਕੀ ਦਾ ਢੱਕਣ ਵੀ ਹੈ ਨਹੀਂ ਆ, ਗੱਡੀਆਂ ਬਾਕੀ ਚਿੱਕੜ ਦੇ ਵਿੱਚ ਖਲੋਤੀਆਂ। ਸਾਡੇ ਡੀਪੂ ਦਾ ਐਡਾ ਮਾੜਾ ਹਾਲ ਆ, ਨਾ ਮਕੈਨਿਕ ਹੀ ਉੱਥੇ ਜੱਜ ਨਾਲ ਕੰਮ ਕਰ ਸਕਦੇ ਆ। ਕਹਿਣਾ ਕੀ ਆ, ਇਹਨਾਂ ਮੇਰੀ ਮੈਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ, ਇਹਨਾਂ ਜਿਹੜਾ 6 ਲੀਟਰ ਦੀ ਮੇਰੀ ਰਿਪੋਰਟ ਕਰ ਦਿੱਤੀ ਆ, ਚੋਰੀ ਦਾ ਇਲਜ਼ਾਮ ਲਾਇਆ ਵਾ। ਮੈਂ ਅੱਡੇ 'ਚੋਂ ਗੱਡੀ ਘੁਮਾ ਕੇ ਵਾਪਸ ਡੀਪੂ ਦੇ ਵਿੱਚ ਲਾਇਆ, ਮੈਂ ਕਿੱਥੇ ਚੋਰੀ ਕਰ ਲੈਣੀ ਸੀ, ਜਾਂ ਮੈਨੂੰ ਇਹਨਾਂ ਕਿਸੇ ਇੰਸਪੈਕਟਰ ਨੇ ਜਾਂ ਕਿਸੇ ਨੇ ਮੈਨੂੰ ਫੜਿਆ ਹੋਏ ਫਿਰ ਤੇ ਮੇਰੇ 'ਤੇ ਇਲਜ਼ਾਮ ਲਾਉਂਦੇ। ਤੁਹਾਨੂੰ ਕੀ ਉਹਦੇ ਲਈ ਜੁਰਮਾਨਾ ਲਾਇਆ? ਮੈਨੂੰ ਜੁਰਮਾਨਾ ਵੀ ਨਹੀਂ ਲਾਇਆ, ਮੈਨੂੰ ਇਹਨਾਂ ਬਸ ਇਹਨਾਂ ਮੈਨੂੰ ਫਾਰਗ ਹੀ ਕਰ ਦਿੱਤਾ ਵਾ, ਮੈਨੂੰ ਕੋਈ ਇਹਨਾਂ ਦਿੱਤਾ ਨਹੀਂ ਆ, ਪਹਿਲਾਂ ਨੋਟਿਸ ਨਹੀਂ ਕੋਈ ਦਿੱਤਾ ਮੈਨੂੰ ਵੀ ਤੂੰ ਜਵਾਬ ਤਲਬੀ ਨਹੀਂ ਕੋਈ ਮੈਨੂੰ ਦਿੱਤੀ, ਇਹਨਾਂ ਮੈਨੂੰ ਜਵਾਬ ਤਲਬੀ ਨਹੀਂ ਕੋਈ ਦਿੱਤੀ। ਜੀ ਐਮ ਨੇ ਮੇਰੀ ਮੰਗ ਕੀ ਆ ਵੀ ਇਹੋ ਮੰਗ ਆ ਮੇਰੀ ਵੀ ਇਹੋ ਜਿਹੇ ਅਫਸਰ ਜਿਹੜੇ ਇਹਨਾਂ ਨੂੰ ਇਹ ਮੈਨੂੰ ਡਿਊਟੀ 'ਤੇ ਬਹਾਲ ਕੀਤਾ ਜਾਏ ਤੇ ਇਹੋ ਜਿਹੇ ਅਫਸਰ ਜਿਹੜੇ ਇਹਨਾਂ 'ਤੇ ਕਾਰਵਾਈ ਕੀਤੀ ਜਾਏ ਜਿਹੜੇ ਨਜਾਇਜ਼ ਸਾਡੇ ਨਾਲ ਇਹੋ ਜਿਹਾ ਧੱਕਾ ਕਰਦੇ। ਜੋ ਕਿ ਰੋਡ ਵਿੱਚ ਡਰਾਈਵਰ ਸੀ ਇਹਦਾ ਦੋਸ਼ ਸੀ ਕਿ ਜੀ ਐਮ ਵੱਲੋਂ ਮੈਨੂੰ ਨਜਾਇਜ਼ ਤੌਰ 'ਤੇ ਸਸਪੈਂਡ ਕੀਤਾ ਗਿਆ। ਇਹ ਅੱਜ ਜੀ ਆਰ ਪੀ ਥਾਣੇ ਦੇ ਅੰਦਰ ਬਣੀ ਟੈਂਕੀ 'ਤੇ ਚੜ੍ਹ ਗਿਆ ਸੀ। ਇਸ ਸੰਬੰਧ 'ਚ ਅਸੀਂ ਐਂਬੂਲੈਂਸ ਬੁਲਾਈ ਆ, ਤੁਰੰਤ ਫਾਇਰ ਬ੍ਰਿਗੇਡ ਬੁਲਾਈ ਆ, ਆਪਣੀ ਸਵੈਟ ਟੀਮ ਬੁਲਾਈ ਆ। ਇਸ ਤੋਂ ਇਲਾਵਾ ਰੋਡਵੇਜ਼ ਦੇ ਜਿਹੜੇ ਮੁਲਾਜ਼ਮ ਆਏ ਨੇ, ਰੋਡਵੇਜ਼ ਵਾਲਾ ਅਧਿਕਾਰੀ ਆਏ ਨੇ, ਸਾਰਿਆਂ ਨੇ ਰਿਕੁਐਸਟ ਕੀਤੀ ਤੈਨੂੰ ਸਹੀ ਸਲਾਮਤ ਥੱਲੇ ਉਤਾਰ ਲਿਆ। ਕਾਰਨ ਇਹਦਾ ਦੋਸ਼ ਇਹ ਹੈ ਕਿ ਮੈਨੂੰ ਨਜਾਇਜ਼ ਤੌਰ 'ਤੇ ਸਸਪੈਂਡ ਕੀਤਾ ਗਿਆ ਅਤੇ ਇਸ ਕਰਕੇ ਉਹ ਰੋਡਵੇਜ਼ ਦੇ ਕਰਮਚਾਰੀ ਦੇ ਖਿਲਾਫ਼ ਜਿਹੜਾ ਇਹ ਟੈਂਕੀ 'ਤੇ ਪ੍ਰੋਟੈਸਟ ਕਰਨ ਲਈ ਚੜ੍ਹੇ। ਸਰ ਇਲਜ਼ਾਮ ਕੀ ਲਗਾਇਆ ਗਿਆ ਜੀ ਇੱਥੇ? ਇਲਜ਼ਾਮ ਦਾ ਨਹੀਂ ਪਤਾ ਅਜੇ, ਫਿਲਹਾਲ ਪੜਤਾਲ ਕਰਦੇ ਹਾਂ ਕਿ ਇਲਜ਼ਾਮ ਲਗਾਇਆ ਸੀ, ਕਿਹੜਾ ਇਲਜ਼ਾਮ ਸਸਪੈਂਡ ਕੀਤਾ। ਸਾਡੇ ਕੋਲ ਤਾਂ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਫਿਰ ਵੀ ਜਾਂਚ ਪੜਤਾਲ ਕਰਨ ਤੋਂ ਤੁਰੰਤ ਜੋ ਦੋਸ਼ੀ ਪਾਏਗਾ ਕਾਰਵਾਈ ਕਰਾਂਗੇ। ਕਿੰਨੇ ਘੰਟੇ ਦੀ ਮੁਸ਼ਕਲ ਤੋਂ ਬਾਅਦ ਆਇਆ ਜੀ? ਇਹ 2 ਘੰਟੇ ਸਾਨੂੰ ਕਰੀਬ ਲੱਗ ਗਏ ਜਾਂਦੇ। ਠੀਕ ਹੈ।